ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸੋਇਆ ਚਾਪ, ਤਵਾ ਸੋਇਆ ਚਾਪ। ਸਾਡੇ ਜਿੰਨੇ ਵੀ ਆਪਣੇ ਹੀ ਬੰਦੇ ਜਿਹੜੇ ਸੀਗੇ ਉਹ ਕਹਿੰਦੇ ਪਹਿਲੇ ਵੈਜੀਟੇਰੀਅਨ ਬਣਾਉਣਾ ਦੱਸੋ, ਫਿਰ ਤੁਸੀਂ ਨਾਨ ਵੈਜ ਪਾਇਓ। ਅਸੀਂ ਲਾਸਟ ਟਾਈਮ ਪਾਈ ਸੀਗੀ ਪੰਜਾਬੀ ਚਿਕਨ ਕਰੀ, ਅਤੇ ਅੱਜ ਅਸੀਂ ਬਣਾਵਾਂਗੇ ਤਵਾ ਸੋਇਆ ਚਾਪ। ਅਤੇ ਉਹਨੂੰ ਕਰਾਂਗੇ ਪਹਿਲੇ ਮੈਰੀਨੇਟ, ਤੰਦੂਰੀ ਮੈਰੀਨੇਟ, ਫਿਰ ਉਹਨੂੰ ਗ੍ਰਿਲ ਕਰਾਂਗੇ, ਫਿਰ ਉਹਨੂੰ ਪਕਾਵਾਂਗੇ ਅਸੀਂ ਤਵਾ ਸਾਸ ਦੇ ਵਿੱਚ, ਔਰ ਸਰਵ ਕਰਾਂਗੇ ਤਵੇ ਦੇ ਉੱਤੇ। ਅਤੇ ਚਲੋ ਅੱਜ ਬਣਾਉਂਦੇ ਹਾਂ ਸੋਇਆ ਤਵਾ ਚਾਪ। ਸੋਇਆ ਚਾਪਾ ਜੋ ਹੈ ਨੇ, ਅਸੀਂ ਇਹਨੂੰ ਨਿਚੋੜ ਲੈਣਾ, ਪਾਣੀ ਨਹੀਂ ਇਹਦੇ 'ਚ ਰੱਖਣਾ। ਜਿੱਦਾਂ ਅਸੀਂ ਪਾਣੀ ਨਿਚੋੜ ਸਕੀਏ ਨਿਚੋੜ ਲੈਣਾ। ਹੁਣ ਇਹਨੂੰ ਅਸੀਂ ਕਰਾਂਗੇ ਫਰਾਈ। ਸੋਇਆ ਚਾਪ ਦਾ ਜਿਹੜਾ ਤੀਲਾ ਇਹਦੇ ਵਿੱਚ ਹੀ ਰੱਖਣਾ ਆ, ਫਰਾਈ ਕਰਦੇ ਹੋਏ। ਫਰਾਈ ਕਰਨ ਤੋਂ ਬਾਅਦ ਇਹਨੂੰ ਅਸੀਂ ਬਾਹਰ ਕੱਢਾਂਗੇ। ਜਦੋਂ ਗੋਲਡਨ ਫਰਾਈ ਹੋ ਜਾਣਗੇ ਤੇ ਅਸੀਂ ਇਹਨਾਂ ਨੂੰ ਕੱਢ ਲਾਂਗੇ। ਚਾਪਾਂ ਦੇ ਹੁਣ ਤੀਲੇ ਕੱਢ ਲਵਾਂਗੇ ਜੀ। ਤੀਲੇ ਕੱਢ ਕੇ ਅਸੀਂ ਇਹਨੂੰ ਕਰਾਂਗੇ ਮੈਰੀਨੇਟ ਬਾਉਲ ਦੇ ਅੰਦਰ। ऐसे कर लिया, मैरिनेशन कर दें। लेमन जूस, लेमन जूस के बाद पाएंगे ਅਸੀਂ जिंजर गार्लिक पेस्ट, जिंजर गार्लिक पेस्ट के बाद पाएंगे थोड़ा लून, थोड़ी पीसी हुई काली मिर्च, ये है जी सावर क्रीम। मिक्स हो गया, थोड़ा पावांगे ਇਹਦੇ ਵਿੱਚ। ਇਹਨੂੰ 5 ਮਿੰਟ ਲਈ ਛੱਡਾਂਗੇ ਮੈਰੀਨੇਸ਼ਨ ਨੂੰ। ਫਿਰ ਅਸੀਂ ਕਰਦੇ ਹਾਂ ਆਪਣਾ ਸਟੋਵ ਔਨ। ਉਹਦੇ ਉੱਤੇ ਰੱਖਾਂਗੇ ਅਸੀਂ ਆਪਣਾ ਜਾਲੀ। ਜੇ ਤੁਹਾਡੇ ਕੋਲ ਕੋਈ ਜਾਲੀ ਹੈਗੀ ਹੈ ਤੇ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਸਿੱਧਾ ਸਟੋਵ 'ਤੇ ਵੀ ਤੁਸੀਂ ਇਹਨੂੰ ਗ੍ਰਿਲ ਕਰ ਸਕਦੇ ਹੋ। ਅਸੀਂ ਇਹਨੂੰ ਹੁਣ ਸਕੀਵਰ 'ਚ ਪਾਵਾਂਗੇ, ਗ੍ਰਿਲ ਕਰਾਂਗੇ। ਫਿਰ ਇਹਨੂੰ ਅਸੀਂ ਫਿਰ ਬਣਾਉਣਾ ਸ਼ੁਰੂ ਕਰਾਂਗੇ ਤਵਾ ਚਾਪ। ਇਹਨੂੰ ਸਕੀਵਰ 'ਚ ਫਸਾ ਲੈਂਦੇ ਜੀ।
ਜਿਹੜੀ ਮੈਰੀਨੇਸ਼ਨ ਥੱਲੇ ਤੁਹਾਡੇ ਕੋਲ ਬਚੀ ਹੋਈ ਹੈ ਅਸੀਂ ਲਗਾ ਲੈਣੀ ਹੈ। ਲਈ ਸਾਡੇ ਹੋ ਗਏ ਜੀ ਗ੍ਰਿਲ। ਕੱਢ ਲਈ ਪਲੇਟ 'ਚ, ਇਹਨੂੰ ਅਸੀਂ ਕੱਟਾਂਗੇ ਹੁਣ ਕੱਟ ਕੇ ਫਿਰ ਉਸ ਤੋਂ ਬਾਅਦ ਬਣਾਵਾਂਗੇ ਤਵਾ ਸੋਇਆ ਚਾਪ ਸੌਸ ਫਿਰ ਇਹਨੂੰ ਉਹਦੇ ਵਿੱਚ ਪਾ ਕੇ ਪਕਾਵਾਂਗੇ। ਅਸੀਂ ਕੱਟ ਲਈ ਆ ਸੋਇਆ ਚਾਪ, ਇਹਦੇ ਵਿੱਚ ਹੁਣ ਬਹੁਤ ਵਧੀਆ ਸਮੋਕੀ ਟੇਸਟ ਆ ਰਿਹਾ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਹੋ, ਇਸ ਮੋਰ ਲਾਈਕਲੀ ਕਬਾਬ ਵਾਂਗੂ ਕੰਮ ਕਰਦਾ, ਜਿੱਦਾਂ ਅਸੀਂ ਚਿਕਨ ਕਬਾਬ ਜਾਂ ਪਨੀਰ ਟਿੱਕਾ ਖਾਂਦੇ ਹਾਂ ਉਸ ਤਰ੍ਹਾਂ ਇਹਦਾ ਟੇਸਟ ਹੈ। ਤੇ ਤੁਸੀਂ ਚਾਟ ਮਸਾਲਾ ਪਾ ਕੇ ਥੋੜਾ ਜਿਹਾ ਨਿੰਬੂ ਪਾ ਕੇ ਆਪਣਾ ਤੁਸੀਂ ਇੱਦਾਂ ਵੀ ਖਾ ਸਕਦੇ ਹੋ। ਪਰ ਜਦੋਂ ਅਸੀਂ ਇਹਨੂੰ ਤਵਾ ਸੌਸ ਦੇ ਵਿੱਚ ਪਕਾਵਾਂਗੇ ਵਿਲ ਬੀ ਇਨਕ੍ਰੈਡੀਬਲ। ਤੇਲ ਪਾਵਾਂਗੇ ਜੀ, ਤੇਲ ਕਰਾਂਗੇ ਥੋੜਾ ਗਰਮ। तेल गर्म हो गया, खड़े मसाले पाएंगे, थोड़ा जीरा, काली मिर्च, बड़ी इलायची, छोटी इलायची, लौंग, तेजपत्ता। ओके, ਇਹਦੇ ਵਿੱਚ ਪਿਆਜ਼ ਅਸੀਂ ਬਲੈਂਡਰ ਕਰਕੇ ਪਾਣੇ ਆ। ਪਿਆਜ਼ ਬਲੈਂਡਰ ਕਰੇ ਹੋਏ ਆ, ਵੱਡਾ ਇੱਕ ਪਿਆਜ਼, थोड़ा बनावे प्याज ब्लेंडर करके पाने हैं। टमाटर और टमाटो प्यूरी दोनों मिक्स कर लेनी है, इदा ब्लेंडर करके रख लेनी है। थोड़े जे प्याज पका के असीं इहदे विच पावांगे जिंजर गार्लिक पेस्ट, वो तुहानूं दिखाना कितनी पानी है हुणे। उस तो बाद पावांगे टमाटर। सारिया चीज़ां ब्लेंडर करके पाने का मतलब क्योंकि जी असीं तवा सॉस बनानी है। तवा सॉस जिहड़ी है वो तुहाडी थिक और समूथ तां ही बनूगी जे तुसीं इहनूं ब्लेंडर करके पाओगे। तो हुण पाउने जिंजर गार्लिक पेस्ट ते जिहड़ा हैगा सारिया चीज़ां भुन्नण तो बाद तुहाडा लास्ट ट्विस्ट वो तुहानूं दसांगे थोड़ी देर बाद जो सारे मसाले भुन के रेडी हो जाएंगे। पाया जिंजर गार्लिक पेस्ट हुण भुनांगे थोड़ी देर। टमाटो प्यूरी, टमाटर,
ਮਸਾਲੇ ਪਾਉਂਦੇ ਹਾਂ ਲੂਣ, ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ ਤੇ ਥੋੜਾ ਜਿਹਾ ਗਰਮ ਮਸਾਲਾ। ਫਿਰ ਇਹਨੂੰ ਰੰਗਤ ਦੇਣ ਲਈ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ। ਇਹ ਸਪਾਈਸੀ ਨਹੀਂ ਹੁੰਦੀ, ਇਹ ਖਾਲੀ ਕਲਰ ਦੇਣ ਲਈ ਹੈ। थोड़ा जिहा लून घट है जी, लून थोड़ा और पाए। ਇਹਨੂੰ ਮਸਾਲੇ ਨੂੰ ਪਕਾ ਲੈਣਾ ਹੈ। ਹੁਣ ਜਿਹੜਾ ਇਹਦਾ ਟਵਿਸਟ ਹੈ, ਮਸਾਲਾ ਪਕਾਉਣ ਤੋਂ ਬਾਅਦ ਹੀ ਤੁਸੀਂ ਆ 1 ਕੱਪ ਜਿਹੜਾ ਦਹੀਂ ਦਾ ਪਾਣਾ ਜੀ। ਪਾਇਆ ਸੀ ਦਹੀਂ, ਦਹੀਂ ਪਾਉਂਦੇ ਹੀ ਸਮੈਲ ਆਣੀ ਸ਼ੁਰੂ। वाह, थोड़ा धनिया। जिदा ही थोड़ा तेल उत्ते आना शुरू हुए, स्लो कर लो। लवांगे जी सोया चापा साड़ियाँ ते तेल आ गया थोड़ा उत्ते जी। असी सोया चापा मिक्स कर देंगे। वाह, हम 2 मिनट असी ढक देंगे जी। 2 मिनट इनू ढकांगे, फ्लेम करांगे स्लो। मीनवाइल असी लवांगे जी एक कसूरी मेथी। ये असी ऐड करनी 2 मिनट बाद। लो जी, 2 मिनट हो गए। थोड़ी पावांगे कसूरी मेथी ਇਹਦੇ ਉੱਤੇ। और खूब सारा धनिया ਤੇ ਇਹਨੂੰ ਕਰਾਂਗੇ ਇੱਕ ਵਾਰੀ ਮਿਕਸ। ਆ ਜੋ ਸੋਇਆ ਚਾਪਾਂ ਅਸੀਂ ਗ੍ਰਿਲ ਕਰੀਆਂ ਜੀ, ਇਹਦੇ ਵਿੱਚੋਂ ਥੋੜਾ ਟੇਸਟ ਆਏਗਾ ਸਮੋਕ ਦਾ। ਲਾਈਕ ਤੁਸੀਂ ਜਿੱਦਾਂ ਚਿਕਨ ਟਿੱਕਾ ਜਾਂ ਕੋਈ ਹੋਰ ਚੀਜ਼ ਜਿਹੜੀ ਗ੍ਰਿਲ ਕੀਤੀ ਹੋਈ ਖਾਂਦੇ ਹੋ, ਤੇ ਇਹ ਪਰਫੈਕਟ ਹੈਗੀ ਹੈ ਬਿਲਕੁਲ ਵੈਜੀਟੇਰੀਅਨ ਲੋਕਾਂ ਲਈ ਜਿਨ੍ਹਾਂ ਨੂੰ ਟੇਸਟ ਚਾਹੀਦਾ ਆ। ਆਈ ਮੀਨ ਰੈਗੂਲਰ ਚੀਜ਼ਾਂ ਖਾ ਖਾ ਕੇ ਉਹਨਾਂ ਦਾ ਦਿਲ ਭਰ ਗਿਆ, ਕੁਝ ਸਪੈਸ਼ਲ ਖਾਣਾ ਆ, ਤੰਦੂਰੀ ਕੁਝ ਟੇਸਟ ਕਰਨਾ ਚਾਹੁੰਦੇ ਆ, ਔਰ ਹੈਲਦੀ ਵੀ ਹੈ ਕਿਉਂਕਿ ਇਹ ਸੋਇਆ ਆ। ਇਹ ਤੁਹਾਡੀ ਸੋਇਆ ਚਾਪ ਰੈਡੀ ਨੇ, ਤਵਾ ਸੋਇਆ ਚਾਪ। ਇਹਨੂੰ ਹੁਣ ਕਰਾਂਗੇ ਡਿਸ਼।